ਜਦੋਂ ਟੈਰਰਿਸਟ ਅਟੈਕ ਹੋਇਆ ਬੰਬੇ ਦੇ ਤਾਜ ਹੋਟਲ ਤੇ ਤਾਂ ਗੋਲੀਆਂ ਛਤਰਪਤੀ ਸ਼ਿਵਾਜੀ ਸਟੇਸ਼ਨ ਤੋਂ ਜਾਂ ਇੱਥੋਂ ਪੀਡੀ ਵੀਟੀ ਇਹਦਾ ਨਾਂ ਕੀ ਬਣ ਗਿਆ ਵੀਟੀ ਦਾ ਬਾਈ ਵਿਕਟੋਰੀਆ ਟਰਮੀਨਲ ਸਟੇਸ਼ਨ ਤੋਂ ਜਿਹੜੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੇ ਆਏ ਤੇ 1.5 ਕਿਲੋਮੀਟਰ ਚਲਾਉਂਦੇ ਗਏ ਰਾਤ ਜਿਹੜਾ ਆਇਆ ਬਲ 21 ਤਰੀਕ ਹੈ ਤੇ ਕਿੰਨੇ ਕੁ ਬੰਦੇ ਮਾਰਤੇ ਸੀ ਬਾਈ ਰਾਜ ਹੈ ਵਿਚਾਰੇ ਰਾਜ ਮੇਰੇ ਅੱਛਾ ਯਾਰ ਆਹ ਬੰਬੇ ਦੇ ਵਿੱਚ ਸ਼ਹੀਦ ਭਗਤ ਸਿੰਘ ਮਾਰਗ ਆ ਠੀਕ ਹੈ ਆਹ ਜਿਹੜੀ ਵਾਈਟ ਵਾਲੀ ਇਹ ਰਿਜ਼ਰਵ ਬੈਂਕ ਆਫ ਇੰਡੀਆ ਦੀ ਬਿਲਡਿੰਗ ਆ ਹੈ ਨਾ ਇੱਥੋਂ ਜਦੋਂ ਕਸਾਬ ਵਰਗੇ ਆਏ ਆ ਮੰਨ ਲਓ ਤਾਜ ਹੋਟਲ 'ਤੇ ਜਦੋਂ ਜਿਹੜਾ ਹੈਗਾ ਹਮਲਾ ਹੋਇਆ ਤਾਂ ਇੱਥੋਂ ਹੀ ਗੋਲੀਆਂ ਜਿਹੜੀਆਂ ਆਈਆਂ ਪਿੱਛੋਂ ਮੰਨ ਲਾ 100 ਮੀਟਰ ਤੋਂ ਚਲਾਉਣੀਆਂ ਸ਼ੁਰੂ ਕਰਤੀਆਂ ਸੀ ਫਿਰ ਬਾਈ ਕਿਹੜੇ ਰੋਡ ਗਿਆ ਇੱਧਰ ਅਤੇ ਇੱਧਰ ਆਹ ਸਿੱਧਾ ਹੈ ਨਾ ਆਹ ਜਿੱਥੋਂ ਇੱਧਰਲੇ ਪਾਸੇ ਕਸਾਬ ਵਰਗ ਗਿਆ ਸਿੱਧਾ ਜਦੋਂ ਗੋਲੀਆਂ ਹੁਣ ਇਹ 3 ਜਿਹੜੇ ਹੈਗੇ ਚੋਟੀ ਦੇ ਅਫਸਰ ਆ ਜਿਹੜੇ ਪੁਲਿਸ ਦੇ ਜਿਹੜੇ ਇਨਕਾਊਂਟਰ ਸਪੈਸ਼ਲਿਸਟ ਸੀਗੇ ਉਹ ਵੀ ਜਿਹੜੇ ਹੈਗੇ ਆ ਜਿਹੜਾ ਆਮਟੇ ਕਰਕਰੇ ਅਤੇ ਸਾਲਸੇਕਰ ਹੈ ਨਾ ਇਹ 3 ਜਿਹੜੇ ਅਸਲ ਦੇ ਵਿੱਚ ਜਿਹੜਾ ਸੀਮ ਹਾਊਸ 'ਤੇ ਪਾਰਟੀ ਚੱਲ ਰਹੀ ਸੀ ਕਹਿੰਦੇ ਅਤੇ ਉੱਥੋਂ ਜਿਹੜਾ ਨਿੱਥੇ ਹੀ ਉਵੇਂ ਮੰਨ ਲਾ ਬਿਨਾਂ ਜਲਦੀ ਜਲਦੀ ਜਦੋਂ ਅਗਲੇ ਨੂੰ ਪਤਾ ਲੱਗਿਆ ਨਾ ਵੀ ਇਹੋ ਜਿਹੀਆਂ ਚੀਜ਼ਾਂ ਹੋ ਗਈਆਂ ਤਾਂ ਸਿੱਧੇ ਆ ਗਏ ਅਤੇ ਗਾਂ ਫਿਰ ਜਿਹੜਾ ਕਸਾਬ ਸੀਗਾ ਅਤੇ ਉਹਨਾਂ ਨੇ ਜਿਹੜਾ ਹੈਗਾ ਸਾਰੇ ਜਾਣੀ ਫਿਰ ਆਹ 6 ਜਾਣੇ ਜਿਨ੍ਹਾਂ ਨੇ ਉਹ ਤਾਜ ਹੋਟਲ 'ਤੇ ਅਟੈਕ ਕੀਤਾ ਉਹ ਇਸੇ ਰਾਹ ਗੋਲੀਆਂ ਚਲਾਉਂਦੇ ਫਿਰ ਜਿਹੜੇ ਗਏ ਆ ਅਤੇ ਆਹ ਆਪਾਂ ਕਹਿੰਦੇ ਰਿਜ਼ਰਵ ਬੈਂਕ ਆਫ ਇੰਡੀਆ ਦੀ ਬਿਲਡਿੰਗ ਰਾਹ 'ਚ ਹੈ ਠੀਕ ਹੈ ਆਹ ਕਸਾਬ ਮਤਲਬ ਕਿ ਇਹ ਜਿਹੜਾ ਹੈਗਾ ਜਦੋਂ ਪਹਿਲਾਂ ਖੁੱਲ੍ਹਾ ਰਹਿੰਦਾ ਸੀਗਾ ਪਰ ਹਮਲੇ ਤੋਂ ਬਾਅਦ ਜਿਹੜਾ ਹੈਗਾ ਬੰਦ ਕਰ ਦਿੱਤਾ ਹੈ ਨਾ ਇਹ ਕਿਉਂ ਬੰਦ ਕਰਦਾ ਇੱਧਰ ਵੜ ਵੜ ਗਏ ਸੀ ਅੱਛਾ ਜਿੱਧਰ ਆਉਂਦਾ ਸੀ ਦਾ ਉੱਧਰ ਹੀ ਬਲੇਟ ਚਲੇ ਆਉਂਦੇ ਸੀ ਆਹ ਜਿਹੜੀ ਬਿਲਡਿੰਗ ਆ ਲਾਇਬ੍ਰੇਰੀ ਬਿਲਡਿੰਗ ਅੱਜ ਵੀ ਬੈਠੇ ਆ ਜਦੋਂ ਕਸਾਬ ਭਰ ਗਿਆ ਰਾਹ 'ਚ ਇਹ ਵੀ ਆਈ ਸੀਗੀ ਉਦੋਂ ਠੀਕ ਆ ਰਾਤ ਦਾ 9:30 ਦਾ ਟਾਈਮ ਸੀ ਇੱਧਰ ਆਪਾਂ ਕਹਿੰਦੇ ਕੋਟ ਆ ਇਹ ਅੱਛਾ ਇੱਧਰਲੇ ਪਾਸੇ ਕੋਟ ਹੈ ਇਹ ਜਿਹੜਾ ਜਿੰਨਾ ਵੀ ਤੁਸੀਂ ਦੇਖੇ ਨਾ ਇਹ ਅੰਗਰੇਜ਼ਾਂ ਦਾ ਸਾਰੇ ਸਾਰੇ ਬਣੇ ਆ ਆਹ ਸਾਰੀਆਂ ਬਿਲਡਿੰਗਾਂ ਇਹਨੇ ਅੰਗਰੇਜ਼ਾਂ ਦੀਆਂ ਬਣਾਈਆਂ ਪੱਥਰ ਅਤੇ ਲੱਕੜਾਂ ਦੀਆਂ ਬਣੀਆਂ ਹੋਈਆਂ ਇਹ ਠੀਕ ਹੈ ਇਹ ਤੋਂ ਗਾਂਹ ਹੀ ਤੁਹਾਨੂੰ ਜਿਹੜੇ ਵੱਡੇ ਹੋਟਲ ਆ ਤਾਜ ਹੋਟਲ ਹੋ ਗਿਆ ਅਬਰਾਏ ਹੋਟਲ ਇੱਧਰ ਮਿਲਣਗੇ ਇਹ ਚੀਤਾ ਗੇਟ ਆ ਇੱਧਰਲੇ ਪਾਸੇ ਆਪਾਂ ਕਹਿੰਦੇ ਜਿਹੜਾ ਹੈਗਾ ਤੀਜਾ ਗੇਟ ਆ ਬੰਦਰਗਾਹ ਦਾ ਹੈ ਨਾ ਬਾਈ ਉਹ ਤੋਂ ਬਾਅਦ ਫਿਰ ਐਲੀਫੈਂਟ ਗੇਟ ਹੈਗਾ ਇਕੱਲਾ ਹੈ ਦੋ ਗੇਟ ਆ ਇੱਕ ਲਾਇਨ ਆ ਇੱਕ ਐਲੀਫੈਂਟ ਹੈ ਸੋ ਨਾਲ ਨਾਲ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਈ ਜਾਂਦੇ ਹਾਂ ਥੋੜ੍ਹਾ ਤੁਹਾਨੂੰ ਪਤਾ ਲੱਗ ਜਾ ਰਿਹਾ ਵੀ ਇੱਥੇ ਕਿੱਥੇ ਕਿੱਥੇ ਕੀ ਹੋਇਆ ਆਹ ਸਾਰਾ ਫਿਰ ਬਾਈ ਅੰਗਰੇਜ਼ਾਂ ਵਾਲੇ ਦਾ ਆਰਕੀਟੈਕਟ ਆ ਸਾਰੇ ਦਾ ਸਾਰਾ ਇਹਨਾਂ ਨੇ ਬੰਦਰਗਾਹ ਦੇ ਉੱਤੇ ਜਿਹੜਾ ਹੈਗਾ ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਬੰਦਰਗਾਹਾਂ ਹੀ ਰੋਕੀਆਂ ਆਪਣੇ ਵਾਲੇ ਪਾਣੀ ਦੇ ਪੈਪ ਹੁੰਦੇ ਆ ਗੋਲ ਹੈ ਨਾ ਇਹਨਾਂ ਦੇ ਹੈਗੇ ਚੌਰਸ ਦੇਖ ਲਓ ਅੰਗਰੇਜ਼ਾਂ ਦੇ ਪਾਣੀ ਦੇ ਪੈਪ ਸੀਗੇ ਚੌਰਸ ਅਤੇ ਅੱਜ ਕੱਲ੍ਹ ਆਪਣੇ ਹੈਗੇ ਆ ਗੋਲ ਇਹ ਥੋੜ੍ਹੀਆਂ ਚੀਜ਼ਾਂ ਤੁਹਾਨੂੰ ਦਿਖਾ ਦਈਏ ਆਪ ਦੇਖੋ ਥਾਂ ਥਾਂ ਲਾਏ ਵੇ ਇਹਨਾਂ ਨੇ ਤੁਸੀਂ ਕਿਤੇ ਵੀ ਚਲੇ ਜਾਓ ਤੁਸੀਂ ਦੇਖੋਗੇ ਅੰਗਰੇਜ਼ਾਂ ਨੇ ਲੱਕੜਾਂ ਦੀਆਂ ਜਿਹੜੀਆਂ ਬਿਲਡਿੰਗਾਂ ਬਣਾਈਆਂ ਸੀ ਨਾਲ ਬਾਰਡਰ ਬੁਰਡਰ ਲਾ ਕੇ ਹੈ ਨਾ ਹਜੇ ਤੱਕ ਖੜੇ ਨਾ ਇਹਨਾਂ ਦੀ ਲੱਕੜ ਗਲਦੀ ਆ ਉਨੀ ਚਮਕ ਉਨੀ ਰਹਿੰਦੀ ਹੈ ਇਹ ਗ੍ਰੇਟ ਵੈਸਟ ਪਤਾ ਨਹੀਂ ਕਿਹੜੀ ਕਹਿੰਦੇ ਇਹਨੂੰ ਹੋਟਲ ਆ ਗਿਆ ਚਰਚ ਆ ਗਿਆ ਚਰਚ ਐਂਡਰੂ 1815 ਈਸਵੀ ਦੇ ਵਿੱਚ ਬਣਾਈ ਸੀ ਇਹ ਠੀਕ ਹੈ ਉਹ ਟਾਈਮਾਂ ਦੀ ਹੈ ਇੱਧਰ ਆ ਗਿਆ ਲਾਈਨ ਗੇਟ ਇਹ ਸਾਰਾ ਵੀ ਆਈ ਪੀ ਏਰੀਆ ਪੱਕ ਕੇ ਆਹ ਖੜੇ ਲਾਈਨ ਗੇਟ ਦੇ ਮੂਹਰੇ ਯਾਰ ਸਾਡੇ ਚੱਲੀ ਜਾਂਦਾ ਅਤੇ ਇੱਧਰ ਨੂੰ ਆਪਾਂ ਕਹਿੰਦੇ ਆਹ ਜਿਹੜਾ ਹੈਗਾ ਆਪਾਂ ਕਹਿੰਦੇ ਵੀ ਉਹ ਏਰੀਆ ਜਿੱਥੇ ਇਹ ਕਿਹੜਾ ਰੋਡ ਆ ਬਈ ਹਾਂ ਆਹ ਗੇਟਵੇ ਆਫ ਇੰਡੀਆ ਇੱਧਰਲੇ ਪਾਸੇ ਆਹ ਸਾਹਮਣੇ ਆਹ ਇੱਧਰ ਹੀ ਆਪਣਾ ਦੂਜਾ ਤਾਜ ਹੋਟਲ ਵੀ ਇੱਧਰ ਹੀ ਆਹ ਸਾਹਮਣੇ ਜਿਹੜਾ ਹੈਗਾ ਆਹ ਤਾਜ ਹੋਟਲ ਦੀ ਹੈ ਚਿੱਟੀ ਜੀ ਉਹ ਤਾਂ ਟੀ ਵੀ 'ਚ ਤਾਂ ਹੋਰ ਮੂਹਰੇ ਗੋਲ ਜਿਹਾ ਦਿਖਾਉਂਦੇ ਸੀ ਅੱਛਾ ਅੱਗੇ ਆ ਠੀਕ ਹੈ ਆਹ ਇਹਨੂੰ ਗੇਟਵੇ ਆਫ ਇੰਡੀਆ ਤਾਂ ਕਿਹਾ ਜਾਂਦਾ ਕਿਉਂਕਿ ਇੱਥੋਂ ਦੇ ਅੰਗਰੇਜ਼ ਆਏ ਸੀਗੇ ਅਤੇ ਅੰਗਰੇਜ਼ਾਂ ਨੇ ਆ ਕੇ ਉਦੋਂ ਆਹ ਜਿਹੜਾ ਹੈਗਾ ਆਪਾਂ ਕਹੇ ਭਾਰਤ 'ਤੇ ਰਾਜ ਕੀਤਾ ਸੋ ਤਾਂ ਕਰਕੇ ਇਹਨੂੰ ਗੇਟਵੇ ਆਫ ਇੰਡੀਆ ਦਾ ਨਾਂ ਦਿੱਤਾ ਜਿਹੜਾ ਸਾਹਮਣੇ ਬਿਲਡਿੰਗ ਤੁਸੀਂ ਦੇਖੀ ਜਾਂਦੇ ਹੋ ਆਹ ਆ ਗਿਆ ਤਾਜ ਹੋਟਲ ਰੰਗ ਬਦਲਦਾ ਮੈਨੂੰ ਲੱਗਦਾ ਉਦੋਂ ਇਹਨਾਂ ਦਾ ਰੰਗ ਹੋਰ ਸੀ ਮਾਰਦੇ ਸੀਗੇ ਨਹੀਂ ਹੋਰ ਹਾਂ ਲਾਲ ਜਿਹਾ ਸੀ
आ होटल तुसीं देखिआ होणा ताज होटल ठीक है फाइव स्टार होटल है ना भाई ये इत्थे जिहड़ा हैगा हमला होया सीगा इत्थे आपां कहिंदे तुसीं देखिआ ओ टाइमां दे विच आ ताज होटल नाल इधरले पासे नाल ही आपां कहिंदे गेटवे ऑफ इंडिया जिहदे थ्रू जिहड़ा अंग्रेज़ां ने भारत दे विच एंट्री की तो उदू बाद जिहड़ा लगभग 300 साल दे करीब जिहड़ा हैगा देश ते राज कीता इधर पासे गेटवे ऑफ इंडिया इत्थे लोग देखण आउंदे आ नाल आ हैगा ताज होटल जिहड़ा कि तुसीं देखदे हो ठीक है इधरले पासे जिहड़ा इत्थे ना खड़ लगे भाई तो आह जिहड़ा आपां गल करके इधरले पासे जहाज आ समुद्री जहाज तुसीं देख सकदे हो आ लोकेशन है ता ही एडा वड्डा महंगा होटल आ भाई लोकेशन दा ही मुल्ल आ सारा